चढ़दी कला टाइम टीवी देख रहे देश विदेश के तमाम दर्शकों का स्वागत है। मैं हूं सुखविंदर सिंह। बुलेटिन की शुरुआत तो पहले एक नज़र हुण तक दी खास खबरों उत्ते। ड्रग तस्करी नाल जुड़े एक मामले में ईडी ने मजीठिया नूं भेजिया समन। 26 दिसंबर नूं एजेंसी कोल हाजिर होने दे हुकम। मजीठिया नूं समन भेजे जाने मामले ते पंजाब दे मुख्यमंत्री प्रकाश सिंह बादल का बयान, कहा समन भेजे जाने का मतलब यह नहीं कि मजीठिया मुलजम है। डेरा सिरसा मुखी गुरमीत राम रहीम की फिल्म रिलीज तो पहला ही विवादों में घिरी। सिख जथेबंदियों वालों फिल्म से पाबंदी लाने की मांग। रोपड़ विखे अध्यापक यूनियन ने पंजाब सरकार के खिलाफ दिता धरना। हक्की मंगां नूं लैके पंजाब भर तो 1500 अध्यापकों ने की शमूलियत। जी बुलेटिन का आगाज करते हैं अज की अहम खबर के नाल। हवाला रैकेट और ड्रग तस्करी के नाल जुड़े एक मामले के विच ईडी ने पंजाब के माल मंत्री बिक्रम सिंह मजीठिया नूं समन जारी किए ने। उन्होंने 26 दिसंबर नूं 11 बजे एजेंसी के सामने हाजिर होने के लिए कहा गया। मजीठिया सत्ताधारी बादल परिवार के नाल संबंधित ने, जिस दे कारण श्रोमणी अकाली दल और उसकी सहयोगी भाजपा के नाल संबंधों के कुड़त्तन कारण पंजाब दे विच सियासी तूफान पैदा होने की संभावना है। इनफोर्समेंट डायरैक्टोरेट ने मजीठिया तो पुछगिछ के लिए खेतरी दफ्तर जलंधर दे विच सारे इंतजाम किए हुए ने और मजीठिया के कोलों 100 सवाल पूछे जाने की भी खबर है। उधर विक्रम सिंह मजीठिया ने कहा है कि वह ईडी नूं पूरा सहयोग देंगे। यह भी दसनयोग है कि ड्रग तस्करी के मामले के गिरफ्तार जगदीश सिंह भोला ने बिक्रम सिंह मजीठिया का नाम लिया, जिस तो बाद मजीठिया के खिलाफ विरोधी धिर कांग्रेस के वलों भी पंजाब सरकार को घेरन की कोशिश की जाती रही है। एक बार मुड़ तो दस दईए कि पंजाब के माल मंत्री बिक्रम सिंह मजीठिया ड्रग तस्करी के नाल जुड़े एक मामले के समन भेजे गए हैं। 26 दिसंबर नूं ईडी दे अगे मजीठिया की पेशी होगी। जी उधर मजीठिया नूं समन जारी होने के मामले ते मुख्यमंत्री प्रकाश सिंह बादल ने कहा कि समन जारी करने का मतलब यह नहीं कि वह मुजरिम ने। उन्होंने कहा कि मजीठिया जांच दे विच सहमति दे नाल अपना सहयोग देंगे। कोई भी इंसान जदों तक कोई मुलजम साबित नहीं हुंदा उदों तक मुलजम गुनाहगार नहीं। ना तो वेखो तुसी महान समन भी पता नहीं उन्होंने कोई केस की कोई खास वास्ते समन की पता नहीं कहदे वास्ते समन समन का करन का मतलब नहीं कोई इनफोरमेशन लेनी। यह नहीं कि वह मुजरम बन गया। जेडे अगे भी उन्होंने समन किए है वो उन्होंने तो गलबात पूछ के कहते ठीक है सैटिस्फैक्शन ये उन कोई गल हो तो सैटिस्फैक्शन बुला लेंगे। हूँ अपने फलावर वाले ने भी बुलाया सरवण सिंह फलावर ने भी कांग्रेस के एम पी ने भी बुलाया जलंधर सारे बुलाने का कोई तो मतलब भी उन्होंने कोई अगर उन्होंने कोई चलान करता इस करके इनू कोई उम्मीद नहीं देनी चाहिए भी समन कर लिया। जी गल कर लैने अगली खबर की। अमर शहीद बाबा जीवन सिंह जी का शहीदी दिहाड़ा अमृतसर के पिंड बिशंभपुरा दे विखे श्रद्धा भावना दे नाल मनाया गया। इस मौके पंजाब दे मुख्यमंत्री प्रकाश सिंह बादल उचेचे तौर पर पहुंचे, जिन्होंने बाबा जीवन सिंह जी नूं श्रद्धा के फुल भेंट किए। मुख्यमंत्री प्रकाश सिंह बादल ने इस मौके संबोधन करदिआं कहा कि पंजाब सरकार नूं शहीदां दीआं यादगारां बनाउण दा मौका मिलिआ अते इस दे नाल ही सियासी शख्सियतां ने भी बाबा जीवन सिंह जी नूं ਸ਼ਰਧਾ ਦੇ ਫੁੱਲ ਅਰਪਣ ਕੀਤੇ। ਬਾਬਾ ਜੀਵਨ ਸਿੰਘ ਜੋ ਕਿ ਬਹੁਤ ਮਹਾਨ ਸ਼ਹੀਦ ਹੋਏ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਿਕਟ ਜਿਵੇਂ ਬਹੁਤ ਨਜ਼ਦੀਕੀ ਸ਼ਰਧਾਲੂ ਕਹਿ ਲਓ ਸਿੱਖ ਕਹਿ ਲਓ ਉਹ ਹੋਇਆ, ਪਰ ਉਹਨਾਂ ਦੀ ਮਹਾਨ ਕੁਰਬਾਨੀ ਹੈ उन्होंने श्रद्धा के फुल भेंट करने वास्ते इतने सारे हाजिर हो।
ਤੇ ਰੁਕ ਕਰਦੇ ਆਂ ਅਗਲੀ ਖਬਰ ਦੇ ਵੱਲ। ਸਿਰਸਾ ਦੇ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਆਪਣੀ ਨਵੀਂ ਆਉਣ ਵਾਲੀ ਫਿਲਮ ਮੈਸੈਂਜਰ ਆਫ ਗੋਡ ਨੂੰ ਲੈ ਕੇ ਇੰਨੇ ਦਿਨ ਹੀ ਚਰਚਾ ਦੇ ਵਿੱਚ ਨੇ ਤੇ ਚਰਚਾ ਦਾ ਵਿਸ਼ਾ ਕੋਈ ਆਰੋਪ ਜਾਂ ਕੋਈ ਮੁੱਦਾ ਨਹੀਂ ਹੈ, ਸਗੋਂ ਉਹਨਾਂ ਦੀ ਇਹ ਫਿਲਮ ਹੈ। ਰਾਮ ਰਹੀਮ ਦੀ ਇਸ ਨਵੀਂ ਫਿਲਮ ਦਾ ਸਿੱਖ ਜਥੇਬੰਦੀਆਂ ਦੇ ਵੱਲੋਂ ਭਾਰੀ ਵਿਰੋਧ ਜਤਾਇਆ ਜਾ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਨੇ ਵੀ ਪੰਜਾਬ ਸਰਕਾਰ ਨੂੰ ਇਸ ਫਿਲਮ ਤੇ ਪਾਬੰਦੀ ਲਗਾਉਣ ਦੇ ਲਈ ਕਿਹਾ। ਉਹਨਾਂ ਕਿਹਾ ਕਿ ਜਿਸ ਵਿਅਕਤੀ ਤੇ ਸੰਗੀਨ ਇਲਜ਼ਾਮ ਲੱਗੇ ਨੇ ਉਹ ਮੈਸੈਂਜਰ ਆਫ ਗੋਡ ਕਿਵੇਂ ਹੋ ਸਕਦਾ ਹੈ। ਉੱਥੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਨੇ ਵੀ ਫਿਲਮ ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ। ਜੀ ਉਧਰ ਬੀਤੇ ਦਿਨੀ ਪੇਸ਼ਾਵਰ ਵਿੱਚ ਅੱਤਵਾਦੀ ਹਮਲੇ ਦੌਰਾਨ ਮਾਰੇ ਗਏ ਸਕੂਲੀ ਬੱਚਿਆਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਗਈ। ਇਸ ਮੌਕੇ ਦਿੱਲੀ ਕਮੇਟੀ ਪ੍ਰਧਾਨ ਮਨਜੀਤ ਸਿੰਘ ਜੀ ਕੇ, ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ, ਸੀਨੀਅਰ ਅਕਾਲੀ ਆਗੂ ਅਵਤਾਰ ਸਿੰਘ ਹਿੱਤ ਤੋਂ ਇਲਾਵਾ ਧਰਮ ਪ੍ਰਚਾਰ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਰਾਣਾ ਦੇ ਸਮੇਤ ਹੋਰ ਵੀ ਵੱਖ ਵੱਖ ਸਿੱਖ ਆਗੂਆਂ ਨੇ ਪਾਕਿਸਤਾਨ ਦੇ ਪੇਸ਼ਾਵਰ ਵਿੱਚ ਹੋਏ ਹਮਲੇ ਦੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਪਾਕਿਸਤਾਨ ਨੂੰ ਅਜਿਹੇ ਅੱਤਵਾਦੀ ਸੰਗਠਨਾਂ ਦੇ ਖਿਲਾਫ਼ ਭਾਰਤ ਦੇ ਨਾਲ ਮਿਲ ਕੇ ਕਰੜੇ ਕਦਮ ਚੁੱਕਣੇ ਚਾਹੀਦੇ ਨੇ। ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਿੱਲੀ ਦੀ ਸਮੂਹ ਸੰਗਤ ਵੱਲੋਂ ਪੇਸ਼ਾਵਰ 'ਚ ਜਿਹੜਾ ਬੱਚਿਆਂ ਦਾ ਕਤਲੇਆਮ ਹੋਇਆ ਉਹਦੇ ਨਿਮਿਤ ਅਰਦਾਸ ਕੀਤੀ ਗਈ ਔਰ ਸੰਗਤ ਰੂਪੀ ਅਰਦਾਸ ਅੱਜ ਉਹਨਾਂ ਬੱਚਿਆਂ ਦੀ ਆਤਮਾ ਦੀ ਸ਼ਾਂਤੀ ਲਈ, ਉਹਨਾਂ ਦੇ ਪਰਿਵਾਰਾਂ ਨੂੰ ਹੌਸਲਾ ਬਖਸ਼ਣ ਵਾਸਤੇ ਗੁਰੂ ਅੱਗੇ ਅਰਦਾਸ ਹੋਈ ਹੈ। ਮੈਂ ਸਮਝਦਾ ਕਿ ਇਹੋ ਜਿਹਾ ਕਤਲੇਆਮ ਕਦੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਬੱਚੇ ਸਭ ਦੇ ਸਾਂਝੇ ਹੁੰਦੇ ਨੇ ਔਰ ਕੋਈ ਧਰਮ ਨਹੀਂ ਸਿਖਾਉਂਦਾ ਕਿ ਇਹੋ ਜਿਹੀ ਬਰਬਰਤਾ ਹੋਵੇ ਔਰ ਇਸਦੀ ਪੂਰੀ ਤੌਰ 'ਤੇ ਅਸੀਂ ਨਿਖੇਧੀ ਕਰਦੇ ਹਾਂ ਔਰ ਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਸਮਤ ਬਖਸ਼ੋ, ਇਹੋ ਜਿਹੇ ਹਾਦਸੇ ਦੁਬਾਰਾ ਨਹੀਂ ਹੋਣਾ, ਤਾਂ ਕਿ ਪਰਮ ਪਿਤਾ ਪਰਮੇਸ਼ਵਰ ਜਿੱਥੇ ਉਹਨਾਂ ਰੂਹਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ, ਉੱਥੇ ਹੀ ਐਸੇ ਕਾਹਿਰ ਲੋਕਾਂ ਨੂੰ ਜਿਨ੍ਹਾਂ ਨੇ ਇੰਨੀ ਬਰਬਰਤਾ ਦਿਖਾਈ ਆ ਔਰ ਇੰਨੀ ਕਾਹਿਰਤਾ ਦਿਖਾਈ ਆ, ਇੰਨੀਆਂ ਨੰਨੀਆਂ ਜਾਨਾਂ ਦੀ ਜਾਨ ਲਈ ਆ, ਪਰਮ ਪਿਤਾ ਪਰਮੇਸ਼ਵਰ ਦਾਤਾ ਸਾਰੇ ਜੱਗ 'ਤੇ ਅਸੀਂ ਕਿਰਪਾ ਕਰੇ, ਸਮਤ ਬਖਸ਼ੇ ਔਰ ਸਾਰੇ ਉਹਨਾਂ ਦੇ ਮਾਂ ਬਾਪ ਨੂੰ ਜਿੱਥੇ ਹਿੰਮਤ ਬਖਸ਼ੇ, ਉੱਥੇ ਹੀ ਸਾਰੇ ਲੋਕ ਇਕੱਠੇ ਹੋ ਕੇ, ਕਾਇਨਾਤ ਇਕੱਠੀ ਹੋ ਕੇ ਐਸੇ ਲੋਕਾਂ ਨੂੰ ਦਾ ਖਾਤਮਾ ਹੋਵੇ, ਐਸੇ ਲੋਕਾਂ ਨੂੰ ਕੁਚਲਿਆ ਜਾ ਸਕੇ, ਐਸਾ ਪਰਮਾਤਮਾ ਸਭ ਨੂੰ ਬਲ ਬਖਸ਼ੇ। ਜਿਹੜੇ ਪੇਸ਼ਾਵਰ ਦੇ ਵਿੱਚ ਬੱਚੇ ਸ਼ਹੀਦ ਕੀਤੇ ਗਏ ਨੇ ਔਰ ਪੁੱਛ ਕੇ ਸ਼ਹੀਦ ਕੀਤੇ ਵੀ ਤੁਹਾਡੇ ਮਾਤਾ ਪਿਤਾ ਕੀ ਕੰਮ ਕਰਦੇ ਆ, ਉਸ ਕੰਮ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਮਾਰਿਆ ਗਿਆ। ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿਉਂਕਿ ਸਾਡੇ ਸਿੱਖ ਪੰਥ ਦੇ ਵਿੱਚ ਅਸੀਂ ਅਰਦਾਸ ਹੀ ਰੋਜ਼ ਪੜ੍ਹਦੇ, ਜਿਹਨਾਂ ਬੀਬੀਆਂ ਨੇ ਆਪਣੇ ਬੱਚੇ ਟੋਟੇ ਟੋਟੇ ਗਲਾ ਗਲਾ ਹਾਰ ਪਵਾਏ, ਸ਼ਹੀਦੀਆਂ ਦਿੱਤੀਆਂ ਬੱਚਿਆਂ ਨੇ, ਕੋਈ 6 ਮਹੀਨੇ ਦਾ, 1 ਸਾਲ ਦਾ, ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਉਹਦੇ ਬੱਚੇ ਦਾ ਕਲਾਜਾ ਪਾਇਆ ਗਿਆ। ਇਹੋ ਜਿਹਾ ਇਤਿਹਾਸ ਸਿੱਖ ਪੰਥ 'ਚ ਬਹੁਤ ਮਿਲਦਾ। ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਕਿਵੇਂ ਉਹਨਾਂ ਦੇ ਮਾਤਾ ਪਿਤਾ ਨਾਲ ਇਹ ਜੋ ਘੱਲੂਘਾਰਾ ਨਾਲ ਤਾਂ ਹੋਇਆ, ਬਹੁਤ ਮਾੜਾ ਹੋਇਆ। ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਅਰਦਾਸ ਕਰਦੇ ਸੱਚੇ ਪਾਤਸ਼ਾਹ ਨਾਲ ਬੱਚਿਆਂ ਨੂੰ ਅੰਮ੍ਰਿਤ ਛਕ ਦਾ ਨਿਵਾਸ ਬਖਸ਼ੇ ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਇਹੋ ਜਿਹਾ ਕੋਈ ਕੰਮ ਨਾ ਹੋਵੇ। ਇਹ ਮਾਨਤਾ ਦੇ ਨਾਂ ਦੇ ਉੱਤੇ ਆਤੰਕਵਾਦੀ ਕਲੰਕ ਹਨ। ਅੱਜ ਪੂਰਾ ਦੇਸ਼, ਹਿੰਦੁਸਤਾਨ ਕੀ ਵਿਦੇਸ਼ਾਂ ਵਿੱਚ ਜਿੱਥੇ ਜਿੱਥੇ ਲੋਕ ਬੈਠੇ ਹਨ, ਉਹਨਾਂ ਨੇ ਪੇਸ਼ਾਵਰ ਦੇ ਵਿੱਚ ਜੋ ਬੱਚਿਆਂ ਦਾ ਨਰਸਾਹਾਰ ਹੋਇਆ ਹੈ ਉਹਦੀ ਨਿੰਦਾ ਕੀਤੀ ਹੈ। ਦਿੱਲੀ ਗੁਰਦੁਆਰਾ ਕਮੇਟੀ ਨੇ ਅੱਜ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੋ ਪੇਸ਼ਾਵਰ ਦੇ ਵਿੱਚ ਹੋਇਆ, ਜੋ ਬੱਚਿਆਂ ਦਾ ਨਰਸਾਹਾਰ ਹੋਇਆ, ਉਹਨਾਂ ਦੇ ਪਰਿਵਾਰ ਨੂੰ ਪਿੱਛੇ ਪਾਣਾ ਮੰਨਣ ਦਾ ਬਲ ਬਖਸ਼ੀ ਅਤੇ ਨਾਲ ਹੀ ਸਾਹਿਬਜ਼ਾਦਿਆਂ ਦੇ ਵੀ ਇੱਥੇ ਸ਼ਹੀਦੀ ਸਮਾਗਮ ਚੱਲ ਰਹੇ ਹਨ ਅਤੇ ਉੱਥੇ ਜੋ ਹੋਇਆ ਹੈ ਉਹ ਬੜਾ ਹੀ ਨਿੰਦਣਯੋਗ ਹੈ। ਜੀ ਹੁਣ ਵੱਧਦੇ ਅਗਲੀ ਖਬਰ ਦੇ ਵੱਲ। ਅੰਬਾਲਾ ਦੇ ਗੁਰਦੁਆਰਾ ਲਖਨੌਰ ਸਾਹਿਬ ਵਿਖੇ ਭੁੱਖ ਹੜਤਾਲ 'ਤੇ ਬੈਠੇ ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਇਹ ਹੜਤਾਲ 38ਵੇਂ ਦਿਨ ਵੀ ਜਾਰੀ ਰਹੀ। ਉਹਨਾਂ ਦੇ ਸਮਰਥਨ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਗੁਰਦੁਆਰਾ ਲਖਨੌਰ ਸਾਹਿਬ ਤੋਂ ਇੱਕ ਰੋਸ ਮਾਰਚ ਕੱਢਿਆ ਗਿਆ। ਉੱਧਰ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਤਖਤਾਂ ਦੇ ਸਿੰਘ ਸਾਹਿਬਾਨਾਂ ਅਤੇ ਸਿੱਖ ਸੰਗਤਾਂ ਨੂੰ 25 ਦਸੰਬਰ ਦੇ ਦਿਨ 1 ਦਿਨ ਦੀ ਭੁੱਖ ਹੜਤਾਲ ਕਰਨ ਦੀ ਅਪੀਲ ਵੀ ਕੀਤੀ ਹੈ। ਦਰਅਸਲ ਭਾਈ ਗੁਰਬਖਸ਼ ਸਿੰਘ ਖਾਲਸਾ ਉਹਨਾਂ ਸਿੱਖ ਕੈਦੀਆਂ ਦੀ ਰਿਹਾਈ ਦੀ ਮੰਗ ਕਰ ਰਹੇ ਨੇ ਜੋ ਆਪਣੀ ਸਜ਼ਾ ਭੁਗਤ ਚੁੱਕੇ ਨੇ ਅਤੇ ਹਾਲੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਬੇਨਤੀ ਕਰ ਰਿਹਾ ਕਿ ਸਿੰਘ ਸਾਹਿਬ ਨੇ ਰਾਤੀ ਇੱਕ ਬਿਆਨ ਦਿੱਤਾ, ਮੈਂ ਧੰਨਵਾਦ ਕੀਤਾ ਉਹਨਾਂ ਦਾ
ਅਤੇ ਹੁਣ ਮੈਂ ਵੀ ਸਿੰਘ ਸਾਹਿਬ ਨੂੰ ਇੱਕ ਬੇਨਤੀ ਕੀਤੀ ਹੈ ਕਿ ਸਿੰਘ ਸਾਹਿਬ ਜੀ 25 ਤਰੀਕ ਨੂੰ ਤੁਸੀਂ ਸਾਰੇ ਹੀ ਸਿੰਘ ਸਾਹਿਬ 25 ਦਸੰਬਰ ਨੂੰ ਪੰਜੇ ਸਿੰਘ ਸਾਹਿਬ ਅਰਦਾਸ ਕਰਕੇ ਸ੍ਰੀ ਅਕਾਲ ਤਖ਼ਤ ਸਾਹਿਬ ਜਾਂ ਕਿਤੇ ਵੀ ਅਤੇ ਪੰਜੇ ਸਿੰਘ ਸਾਹਿਬ ਭੋਗ ਮੱਥਾ ਟੇਕਣ ਇਸ ਸੰਘਰਸ਼ ਨੂੰ ਸਮਰਪਿਤ ਇੱਕ ਦਿਨ ਵਾਸਤੇ ਸਵੇਰੇ ਰੱਜ ਕੇ ਛਕ ਲੈਣ ਕੋਈ ਗੱਲ ਨਹੀਂ ਸ਼ਾਮ ਤੱਕ ਕੁਛ ਨਹੀਂ ਵਿਗੜਦਾ ਅਤੇ ਜਿੰਨੇ ਗੁਰੂ ਰਾਮਦਾਸ ਦੀ ਚਾਰਦੁਆਰੀ ਦੇ ਵਿੱਚ ਰਾਗੀ ਸਿੰਘ ਨੇ ਗ੍ਰੰਥੀ ਸਿੰਘ ਨੇ ਸੇਵਾਦਾਰ ਨੇ ਮੈਨੇਜਰ ਨੇ ਉਹਨਾਂ ਨੇ ਵੀ ਬੇਨਤੀ ਕੀਤੀ ਆ ਜਿੰਨੇ ਦੁਨੀਆਂ 'ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਸਿੰਘ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ ਮਾਈਆਂ ਭਾਈਆਂ ਨੂੰ ਸਭ ਨੂੰ ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਭਾਈ 25 ਤਰੀਕ ਨੂੰ ਨਾਲੇ 'ਤੇ ਵੱਧ ਤੋਂ ਵੱਧ ਅਰਦਾਸਾਂ ਕਰੋ ਅਤੇ ਨਾਲੇ 25 ਤਰੀਕ ਨੂੰ ਸਾਰੇ ਇੱਕ ਦਿਨ ਭੁੱਖ ਹੜਤਾਲ ਰੱਖੋ ਇਸ ਸੰਘਰਸ਼ ਨੂੰ ਸਮਰਪਿਤ ਮੇਰੇ ਨਾਂ ਨੂੰ ਨਹੀਂ ਜੇ ਆਪਾਂ ਚਾਹੁੰਦੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਅਤੇ 25 ਤਰੀਕ ਨੂੰ ਹਰ ਗੁਰਸਿੱਖ ਆਪੋ ਆਪਣੇ ਘਰਾਂ 'ਚ ਬੈਠਾ ਗੁਰੂ ਘਰ ਬੈਠਾ ਅਰਦਾਸਾਂ ਕਰੇ ਦੇਗਾਂ ਤਿਆਰ ਕਰਕੇ ਮਰਿਆਦਾ ਅਨੁਸਾਰ ਅਤੇ ਸਾਰੇ ਦੁਨੀਆਂ 'ਤੇ ਵੱਸਦੇ ਨਾਨਕ ਨਾਮ ਲੇਵਾ ਭੁੱਖ ਹੜਤਾਲ ਰੱਖਣੇ ਇਸ ਸੰਘਰਸ਼ ਨੂੰ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁੱਧ ਅਤੇ ਸਪਸ਼ਟ ਸਹਿਜ ਪਾਠ ਜਿਸ ਨਾਲ ਦਰਸ਼ਕਾਂ ਨੂੰ ਗੁਰਬਾਣੀ ਦੀ ਆਸਾਨੀ ਦੇ ਨਾਲ ਸਮਝ ਆ ਜਾਵੇਗੀ ਭਾਈ ਸਾਹਿਬ ਗਿਆਨੀ ਜਗਤਾਰ ਸਿੰਘ ਜਾਚਨ ਵੱਲੋਂ ਪੜ੍ਹਿਆ ਗਿਆ ਸਹਿਜ ਪਾਠ ਚੜ੍ਹਦੀ ਕਲਾ ਟਾਈਮ ਟੀ ਵੀ 'ਤੇ 1 ਜਨਵਰੀ ਤੋਂ ਰੋਜ਼ਾਨਾ ਸਵੇਰੇ 10:30 ਤੋਂ 11 ਵਜੇ ਤੱਕ ਦਿਖਾਇਆ ਜਾਵੇਗਾ ਜਦਕਿ 14 ਜਨਵਰੀ ਮਾਘੀ ਵਾਲੇ ਦਿਨ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬੰਗਲਾ ਸਾਹਿਬ ਤੋਂ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਮਾਰਕੰਡੇ ਵਾਲੇ ਹਰ ਰੋਜ਼ ਰਾਤ 9:30 ਤੋਂ 10 ਵਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁੱਧ ਅਤੇ ਸਪਸ਼ਟ ਸਹਿਜ ਪਾਠ ਕਰਨਗੇ। ਚੜ੍ਹਦੀ ਕਲਾ ਟਾਈਮ ਟੀਵੀ ਨਵੇਂ ਸਾਲ ਦੀ ਸ਼ੁੱਧ ਆਮਦ 'ਤੇ ਆਪਣੇ ਦਰਸ਼ਕਾਂ ਲਈ ਇੱਕ ਅਦੁੱਤੀ ਰੱਬੀ ਦਾਤ ਪੇਸ਼ ਕਰਨ ਜਾ ਰਿਹਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਸਹਿਜ ਪਾਠ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਜਾਚਕ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1978 ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਕਰਵਾਏ ਗਏ ਪਾਠ ਬੋਧ ਸਮਾਗਮ ਵਿੱਚ ਪਹਿਲੇ ਨੰਬਰ ਉੱਤੇ ਆਏ ਸਨ ਅਤੇ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ ਵੀ ਇਸੇ ਦਰਜੇ ਨੂੰ ਪ੍ਰਾਪਤ ਕਰਕੇ ਪਾਠ ਬੋਧ ਸਮਾਗਮ ਵਿੱਚ ਸਹਿਜ ਪਾਠ ਕਰਨ ਦੇ ਯੋਗ ਹੋਏ ਸਨ ਤਾਂ ਇਹ ਦੋਨੋਂ ਮਹਾਨ ਵਿਦਵਾਨ ਸਤਿਕਾਰਤ ਹਸਤੀਆਂ ਜੋ ਪੰਥ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਪ੍ਰਮਾਣਿਕ ਹਨ ਉਹਨਾਂ ਵੱਲੋਂ ਪੜ੍ਹਿਆ ਗਿਆ ਸਹਿਜ ਪਾਠ ਆਸਟ੍ਰੇਲੀਆ ਦੇ ਸਿੱਖਾਂ ਨੇ ਕਰੋੜਾਂ ਰੁਪਈਏ ਖਰਚ ਕੇ ਰਿਕਾਰਡਿੰਗ ਕਰਵਾ ਕੇ ਸਾਰੇ ਸੰਸਾਰ ਦੇ ਲੋਕਾਂ ਨੂੰ ਇਹ ਪਾਠ ਕਰਨ ਦੀ ਪ੍ਰੇਰਣਾ ਦੇਣ ਵਾਸਤੇ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਪ੍ਰੇਰਣਾ ਕੀਤੀ ਹੈ। ਜਦੋਂ ਅਸੀਂ ਇਹ ਪਾਠ ਦੇਖਿਆ ਤਾਂ ਇੰਝ ਲੱਗਿਆ ਕਿ ਆਪਣੇ ਜੀਵਨ ਕਾਲ ਵਿੱਚ ਇਤਨਾ ਸ਼ੁੱਧ ਸਪਸ਼ਟ ਪਾਠ ਅਸੀਂ ਨਾ ਕਦੇ ਸੁਣਿਆ ਅਤੇ ਨਾ ਕਦੇ ਦੇਖਿਆ ਹੈ। ਇਸ ਨੂੰ ਇੱਕ ਰੱਬੀ ਦਾਤ ਅਤੇ ਸੁਗਾਤ ਵਜੋਂ ਅਸੀਂ 1 ਜਨਵਰੀ 2015 ਤੋਂ ਹਰ ਰੋਜ਼ ਸਵੇਰੇ 10:30 ਤੋਂ 11 ਵਜੇ ਤੱਕ ਸੰਗਤਾਂ ਨੂੰ ਇਹ ਪਾਠ ਆਪਣੀ ਸਕਰੀਨ ਉੱਤੇ ਦਿਖਾਇਆ ਕਰਾਂਗੇ ਅਤੇ ਮਾਘੀ ਦੇ ਪਵਿੱਤਰ ਦਿਨ 14 ਜਨਵਰੀ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਜੀ ਹਰ ਰੋਜ਼ ਰਾਤ ਨੂੰ 9:30 ਤੋਂ 10 ਵਜੇ ਤੱਕ ਸੰਗਤਾਂ ਨੂੰ ਇਹ ਪਾਠ ਸਰਵਣ ਕਰਵਾਇਆ ਕਰਨਗੇ। ਸਾਰੀਆਂ ਸੰਸਾਰ ਵਿੱਚ ਵਸਦੀਆਂ ਸਿੱਖ ਕੌਮ ਦੀਆਂ ਸੰਗਤਾਂ ਨੂੰ ਅਪੀਲ ਹੈ ਕਿ ਆਪਣੇ ਘਰਾਂ ਵਿੱਚ ਮਰਿਆਦਾ ਅਨੁਸਾਰ ਕੜਾ ਪ੍ਰਸ਼ਾਦ ਤਿਆਰ ਕਰਕੇ ਅਰਦਾਸ ਕਰਕੇ 10:30 ਵਜੇ ਸਵੇਰੇ ਇਹ ਸਹਿਜ ਪਾਠ ਸ਼ੁਰੂ ਕਰੋ ਅਤੇ ਸਹਿਜੇ ਹੀ 3 ਮਹੀਨਿਆਂ ਵਿੱਚ ਇਹ ਪਾਠ ਸੰਪੂਰਨ ਹੋਏਗਾ। ਤਾਂ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਅਸੀਂ ਆਪਣੀ ਖਾਲਸਾ ਪੰਥ ਦੀ ਜੋ ਸਿੱਖ ਕੌਮ ਦੀ ਸਿੱਖ ਧਰਮ ਵਿੱਚ ਸਹਿਜ ਪਾਠ ਦੀ ਮਹਾਨਤਾ ਹੈ ਉਸ ਨੂੰ ਪ੍ਰਗਟ ਰੂਪ ਵਿੱਚ ਆਪਣੇ ਦਰਸ਼ਕਾਂ ਸਾਹਮਣੇ ਪੇਸ਼ ਕਰ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਆਪਣੇ ਸੋਸ਼ਲ ਮੀਡੀਆ ਰਾਹੀਂ ਮੈਸੇਜ ਦੇ ਕੇ ਆਪਣੇ ਸੰਬੰਧੀਆਂ ਨੂੰ ਦੋਸਤਾਂ ਮਿੱਤਰਾਂ ਨੂੰ ਬਾਕੀ ਸੰਗਤਾਂ ਨੂੰ ਇਹ ਸੁਨੇਹਾ ਪਹੁੰਚਾਓ ਕਿ ਨਵੇਂ ਸਾਲ ਵਾਲੇ ਦਿਨ ਹਰ ਗੁਰੂ ਕੇ ਸਿੱਖ ਦੇ ਘਰ ਦੇ ਵਿੱਚ ਸੰਸਾਰ ਭਰ ਵਿੱਚ ਚੜ੍ਹਦੀ ਕਲਾ ਟਾਈਮ ਟੀਵੀ ਦੇਖਿਆ ਜਾ ਸਕਦਾ ਹੈ। ਦੁਨੀਆਂ ਦੇ ਹਰ ਦੇਸ਼ ਵਿੱਚ ਹਰ ਸ਼ਹਿਰ ਵਿੱਚ ਇਹ ਪਾਠ ਸ਼ੁਰੂ ਹੋਏਗਾ। ਜੋ ਜੋ ਇਹ ਪਾਠ ਕਰੇਗਾ ਸੁਣੇਗਾ ਉਸਦਾ ਲੋਕ ਸੁਖੀ ਪਰਲੋਕ ਸੁਹੇਲਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ ਗੁਰੂ ਸਵਾਰਿਓ ਚੜ੍ਹਦੀ ਕਲਾ।
टाइम टीवी एक बहुत वड्डा उपराला कर रहे ने गुरु मेहरा सदके कि आदि श्री गुरु ग्रंथ साहिब महाराज जी दे संपूर्ण सहज पाठ की आरंभता 1 जनवरी तो चढ़दी कला टाइम टीवी ते हो रही है। सो प्यारियो ये बाणी का प्रवाह बाणी का जो लंगर चलन लगा है आप जी नू बिनती है इस सहज पाठ दे विच आप जी भी हिस्सा पावो। आप जी भी रोजाना इस पाठ नू बड़े ही ध्यान दे नाल सिख पंथ दे महान विद्वाना पासो आप जी गुरबाणी का संपूर्ण सहज पाठ सरवण करोगे जी। गल कर लें अगली खबर की पटियाला विखे साहित्य सेवा विच यत्नशील त्रिवेणी साहित्य परिषद की गोष्ठी हिंदी भाषा सम्मेलन का आयोजन किया गया जिस दे विच हिंदी पंजाबी अते उर्दू के लगभग 40 साहित्यकारां ने अपनी रचनावां पेश कीतियां। गुरु हरकिशन पब्लिक स्कूल विखे आयोजित किए इस सम्मेलन के दौरान चढ़दी कला ग्रुप के चेयरमैन सरदार जगजीत सिंह दर्दी खास तौर पर शिरकत करन पहुंचे जिन्हां समुचे साहित्यकारां दी लेखनी दी भरपूर शब्दां च शलाघा कीती अते अपने कीमती विचार सांझे कीते। इस मौके डॉक्टर अमर कोमल डॉक्टर पूनम गुप्ता डॉक्टर रवि भूषण एडवोकेट दलीप वासन हरी सिंह चमक आदि ने अपनी कविता भी पेश की। पंडित मदन मोहन मालविया आप उन्होंने बुलाने लिए मस्कोना साहब आए ते नाल उन्होंने 50 रिप्रेजेंटेटिव अंबेसडर्स उत्थों कांशी दे राज्यां दे सारिआं दे नाल सन। उत्थों 8वीं दा महल 7वीं मस्कोना साहब पंडित जी ने ते सारे अंबेसडर्स ने अपनियां जुत्तियां स्टेशन ते उतार दित्तियां सगरू स्टेशन ते और नंगे पैर होके संतां को जाके ये रिक्वेस्ट कीती कि बराबर सिंधु यूनिवर्सिटी की फाउंडेशन तुसीं रखनी है। मुलाकात हुई उस विचों देश की आजादी का जो सानू फल मिलिया ना यह उस मुलाकात चो मिलिया और मैं तुहानू सबूत दे देंगा जिहड़ी पंजाबी यूनिवर्सिटी ने लेटेस्ट किताब छापी है कि देश अगर आजाद होया है उस विच सब तो वड्डी कंट्रीब्यूशन संत दत्त सिंह जी दी है और उस कंट्रीब्यूशन दी शुरुआत जो हुई है वह साडे घरों हुई है। वह उन्हां साहिबजादियां ने धर्म की खातर साडे सम्मान की खातर छोटे छोटे बच्चियां ने ठंडे बुरज दे विच माता गुजरी दे नाल गुजारी सी। पाकिस्तान दे विच साहिबजादियां नू किदां मारिया गया मैं नहीं लगता कि अपने बच्चियां नू स्टोरी दे रूप च तुसीं कदे सुनाया होवेगा या मैं कदे सुनाया जिहड़ा कि बहुत जरूरी है सुनाना। उन्हां नू पहला बेहोश कीता गया कंधां चिड़ के बाहर कढ़ के उन्हां नू ज़िबा कीता गया स्लिट कीते गए उन्हां दे थ्रोट उस तों बाद उन्हां दीआं लाशां नू सुट दित्ता गया बैरन लैंड दे विच जिथे जाके माता गुजरी जी ते उन्हां दा टोडरमल जी ने उह जगह खरीद के सोने दीआं मोहरां दे के उन्हां दा संस्कार कीता। मलेरकोटले दे नवाब ने हां दा नारा तां मारिया ਅਸੀਂ ਤਾਂ ਬਿਲਕੁਲ ਹੀ ਗਏ ਗੁਜ਼ਰੇ ਹੋ ਗਏ ਸਾਡੇ ਮਨ ਚੋਂ ਤਾਂ ਹਾਂ ਅੱਜ ਵੀ ਨਹੀਂ ਨਿਕਲ ਰਹੀ। ਸੋਗ ਦੇ ਦਿਨ ਚੱਲ ਰਹੇ ਨੇ ਇਹ ਸੱਤਾ ਸੋਗ ਦਾ ਸੱਤਾ ਹੋਣਾ ਚਾਹੀਦਾ ਸੀ ਇਹ ਸੱਤਾ ਖੁਸ਼ੀਆਂ ਦਾ ਸੱਤਾ ਹਰਗਿਜ਼ ਨਹੀਂ ਹੋ ਸਕਦਾ। ਅਸੀਂ ਆਮ ਤੌਰ ਤੇ ਸਿੱਖ ਇਤਿਹਾਸ ਵਿੱਚ ਇਹ ਕਹਿੰਦੇ ਹਾਂ ਸਾਡੇ ਭਾਈ ਵੀ ਦੂਸਰੇ ਵੀ ਜਿੱਥੇ ਵੀ ਜਵਾਨ ਲੱਗਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਉੱਤੇ ਮਲੇਰਕੋਟਲੇ ਦੇ ਨਵਾਬ ਨੇ ਹਾਂ ਦਾ ਨਾਰਾ ਮਾਰਿਆ ਸੀ। ਇਹ ਨਹੀਂ ਸਾਨੂੰ ਪਤਾ ਕਿ ਸੂਬਾ ਸਰਹੰਦ ਵਜ਼ੀਰ ਖਾਨ ਦੀ ਬੇਗਮ ਨੇ ਖੁਦਕਸ਼ੀ ਕਰ ਲਈ ਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਉਹਨੇ ਪਹਿਲਾਂ ਤਾਂ ਨਵਾਬ ਨਾਲ ਤਕਰਾਰ ਕੀਤਾ। ਸਿਰਫ ਨਵਾਬ ਮਲੇਰਕੋਟਲਾ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਉਹਦੀ ਬੇਗਮ ਨੇ ਸਗੋਂ ਇਸ ਸ਼ਹਾਦਤ ਦੇ ਵਿਰੁੱਧ ਤਕਰਾਰ ਕਰਕੇ ਉਹਦੇ ਸਾਹਮਣੇ ਖੁਦਕਸ਼ੀ ਕਰ ਲਈ ਸੀ ਖੰਜਰ ਮਾਰ ਕੇ ਮਰ ਗਈ ਸੀ। ਤੋ ਮੈਂ ਜਦੋਂ ਕਿਤਾਬ ਲਿਖੀ ਮੈਂ ਉਹ ਆਰਟ ਬਾਅਦ ਦਾ ਟਾਈਟਲ ਬਣਾਉਣਾ ਸੀ ਉਹ ਮੈਨੂੰ ਛੋਟੇ ਸਾਹਿਬਜ਼ਾਦੇ ਜਿਵੇਂ ਆਮ ਮਿਲਦੇ ਨੇ ਉਹ ਆਰਟਿਸਟ ਕਹਿਣ ਲੱਗੇ ਮੈਂ ਕਿਹਾ ਨਹੀਂ ਮੈਂ ਤੇਰੇ ਕੋਲ ਬੈਠਾਂਗਾ ਤੇ ਆਈਡੀਆ ਦੱਸਾਂਗਾ ਤੂੰ ਉਹਦੇ ਹਿਸਾਬ ਨਾਲ ਬਣਾ ਔਰ ਉਸਨੇ ਟਾਈਟਲ ਬਣਾਇਆ ਉਹਦੇ ਬਾਅਦ ਉਸਨੇ ਉਹਦੀ ਤਸਵੀਰ ਫਰੇਮ ਕਰਾ ਕੇ ਕੈਨਵਸ ਦੇ ਉੱਤੇ ਉਹ ਮੈਨੂੰ ਦਿੱਤੀ ਹੋਈ ਮੈਂ ਆਪਣੇ ਘਰ ਵੀ ਰੱਖੀ ਹੋਈ ਹੈ ਤੋ ਕਿਤਾਬ ਦਾ ਟਾਈਟਲ ਵੀ ਉਹਦਾ ਬਣਿਆ ਹੋਇਆ।
सो इसे खबर के नाल ही मैनू सुखविंदर सिंह दियो इजाजत, जाते जाते छड़ जाने खबर फटाफट के नाल।